ਵੀ ਚਲਾਇਆ ਕਿਵੇਂ ਗੱਲ ਕਰੀ ਵੀ ਤੇਰੀ ਪੂਰੀ ਵਧੀਆ ਜਵਾਨ ਤੇ ਕਹਿੰਦਾ ਵੀ ਇਹਨੇ ਪਹਿਲਾਂ ਵੀ ਕਿਹਾ ਸੀ ਕਹਿੰਦਾ ਬਾਈ ਬਾਹ ਕੇ ਦੇਖਿਓ ਜਿੱਦੇ ਮੈਂ ਤਿਆਰ ਕਰਤਾ ਭਾਵੇਂ 10 ਦਿਨ ਰੱਖਿਓ ਇਹਨਾਂ ਦੀਆਂ ਮੈਨੂੰ ਨਾ ਗੱਲਾਂ ਅਸੀਂ ਸਾਰੇ ਥਾਵੇਂ ਜਾ ਕੇ ਦੇਖ ਲਏ ਜਿਹੜੇ ਇਹ ਨਾ ਟਾਈਮ ਟਾਈਮ ਦੀ ਗੱਲ ਦਿਖਾਉਂਦੇ ਆ ਅਸੀਂ 6-7 ਥਾਵੇਂ ਜਿੱਥੇ ਮੋਡੀਫਾਈ ਕਰਦੇ ਆ ਸਾਰੇ ਕਿਤੇ ਜਾ ਕੇ ਆਏ ਆ ਵੀ ਸਾਨੂੰ ਸਾਰਿਆਂ ਨੂੰ ਬੈਸਟ ਇਹੀ ਇੱਥੇ ਕੁਆਲਿਟੀ ਸਾਨੂੰ ਵਧੀਆ ਲੱਗੀ ਸਵਾਗਤ ਹੈ ਮਿੱਤਰੋ ਆਪਣੇ ਯੂਟਿਊਬ ਚੈਨਲ GNT ਬਰਗਾੜੀ ਤੇ ਤੇ ਜੋ ਆਪਣਾ ਕੁਲਦੀਪ ਸਿੰਘ ਚਹਿਲ ਦਾ ਜੋ ਆਪਣੇ ਕੋਲੇ ਗਹਿਣਾ ਬਣਾਇਆ ਸੀ ਟਰੈਕਟਰ ਤੇ ਉਹ ਆਪਣਾ ਤਿਆਰ ਲਗਭਗ ਹੋ ਚੁੱਕਿਆ ਹੈਗਾ ਕੱਲੀ ਪੇਂਟ ਜੋਬ ਰਹਿ ਗਈ ਚਲੋ ਅੱਜ ਲੈਨੇ ਦਾ ਟੈਸਟ ਡਰਾਈਵ ਤੇ ਬਣੇ ਰਹੇ ਵੀਡੀਓ ਦੇ ਨਾਲ ਬਾਕੀ ਦੇਖਦੇ ਆ ਕਿੱਦਾਂ ਖਿਚਾਈ ਕਰਦਾ ਟਰੈਕਟਰ ਤੇ ਬਾਕੀ ਆਪਣੇ ਚੱਲਦੇ ਆ ਖੇਤ ਤੇ ਇਧਰਲੇ ਪਾਸੇ ਆਪਾਂ ਚੱਲਦੇ ਆ ਜੀ ਆਪਣਾ ਖੇਤ ਆ ਗਿਆ ਇੱਧਰ ਇੱਧਰ ਮੱਕੀ ਆ ਗਈ ਆਪਣੀ ਸਾਰੀ ਤੇ ਚਲੋ ਦੇਖਦੇ ਆਪਾਂ ਤੇ ਕਿੱਦਾਂ ਦੀ ਪਰਫੋਰਮੈਂਸ ਦਿੰਦਾ ਤੇ ਜਿਹੜੇ ਵੀ ਇਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹਰ ਇਦਾਂ ਦੀਆਂ ਵੀਡੀਓ ਦਿੰਦੇ ਰਹੀਏ ਤੇ ਚਲੋ ਕਰਦੇ ਹਾਂ ਟੈਸਟ ਡਰਾਈਵ ਲਿਜਾਂਦੇ ਹਾਂ ਆਪਾਂ ਇਹਨੂੰ ਖੇਤ ਆ ਗਏ ਤੇ ਆ ਗਈ ਆਪਣੀ ਮੋਟਰ ਤੇ ਬਾਕੀ ਆਪਣੇ ਹਾਲ ਉਹ ਤੇ ਇੱਥੇ ਹੀ ਛੱਡਦੇ ਸੀਗੇ ਕਿਉਂਕਿ ਪਹਿਲਾਂ ਇਹ ਵਿੱਕੀ ਜੋ ਕੰਗਤ ਜੀ ਦਾ ਟਰੈਕਟਰ ਆਇਆ ਸੀ ਵਿੱਕੀ ਭਾਅ ਜੀ ਦਾ ਟਰੈਕਟਰ ਆਇਆ ਸੀ ਉਹ ਜੋੜਿਆ ਸੀ ਕਹਿੰਦਾ ਟਰੈਕਟਰ ਲੈ ਕੇ ਉਹਦੇ ਨਾਲ ਓਵਰਹੀਟ ਹੋ ਗਿਆ ਟਰੈਕਟਰ ਇਹਦੇ ਕਾਰਨ ਕਰਕੇ ਆਪਣਾ ਚਲੋ ਲਓ ਵੀ ਪਾਲੇ ਕਲਟੀਵੇਟਰ ਆਪਾਂ ਇਹਦੇ ਤੇ ਉਸ ਤੋਂ ਬਾਅਦ ਚੈਕਿੰਗ ਕਰਦੇ ਹਾਂ ਵੀ ਕੋਈ ਡੀਜ਼ਲ ਵਧਾਉਣ ਘਟਾਉਣ ਵਾਲਾ ਸਾਰੀ ਸੈਟਿੰਗ ਕਰਾਂਗੇ
ਤੇ ਜੋ ਅੱਜ ਆਪਾਂ ਆਏ ਸੀ ਗੈਲਾਂ ਜਿਹੜਾ ਆਪਣੇ ਕੋਲੇ ਫੋਰ ਟਰੈਕਟਰ ਬਾਈ ਕੁਲਦੀਪ ਸਿੰਘ ਚਹਿਲ ਜੀ ਦਾ ਜੋ ਤਿਆਰ ਹੋ ਰਿਹਾ ਸੀਗਾ ਤੇ ਉਹ ਟਰੈਕਟਰ ਅੱਜ ਆਪਾਂ ਉਹਨਾਂ ਦੇ ਘਰ ਛੱਡਣ ਆਏ ਆ ਕਿਉਂਕਿ ਉਹਦਾ ਪੇਂਟ ਜੋਬ ਰਹਿ ਗਈ ਕੱਲੀ ਤੇ ਪੇਂਟ ਜੋਬ ਆਪਾਂ ਉਸ ਦੀ ਕਰਾਂਗੇ ਬਾਅਦ ਚ ਪੇਂਟ ਜੋਬ ਆਪਾਂ ਬਾਅਦ ਚ ਕਰਾਂਗੇ ਕਿਉਂਕਿ ਦੋ ਚਾਰ ਦਿਨ ਰੋਕੇ ਪਰ ਉਹਨਾਂ ਨੂੰ ਕਿਹਾ ਵੀ ਤੁਸੀਂ ਟੈਸਟ ਡਰਾਈਵ ਲੈ ਕੇ ਇਹਦਾ ਪਹਿਲਾਂ ਤਸੱਲੀ ਕਰੋ ਚਲਾ ਕੇ ਟਰੈਕਟਰ ਦੀ ਵੀ ਕਿਤੋਂ ਲੀਕ ਤਾਂ ਨਹੀਂ ਕਰਦਾ ਜ਼ੋਰ ਫੁੱਲ ਮਾਰਦਾ ਕੋਈ ਕੰਪਲੇਂਟ ਤਾਂ ਨਹੀਂ ਟਰੈਕਟਰ ਦੇ ਵਿੱਚ ਫਿਰ ਹੀ ਆਪਾਂ ਉਸ ਤੋਂ ਬਾਅਦ ਇਹਨੂੰ ਪੇਂਟ ਕਰਾਂਗੇ ਕਿਉਂਕਿ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਵੀ ਜਦੋਂ ਪੇਂਟ ਹੋ ਗਿਆ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਕੋਈ ਐਡਜਸਟਮੈਂਟ ਨਹੀਂ ਕਰ ਸਕਦੇ ਕਿਸੇ ਵੀ ਕੰਮ ਦੀ ਕਾਰਨ ਕਿਉਂਕਿ ਜਿਹੜਾ ਆਪਣਾ ਵਰਕ ਹੁੰਦਾ ਸਿਰਫ ਤਸੱਲੀ ਕਰਕੇ ਐ ਨਹੀਂ ਵੀ ਘੰਟਾ ਘੜੀ ਵਾਹ ਕੇ ਟਰੈਕਟਰ ਨੂੰ ਅਤੇ ਉਸ ਤੋਂ ਬਾਅਦ ਪੇਂਟ ਕਰ ਦੇਣਾ ਨਹੀਂ ਅਸੀਂ ਫੁੱਲ ਟੈਸਟ ਡਰਾਈਵ ਲੈ ਕੇ ਟੈਸਟ ਕਰਕੇ ਉਸ ਤੋਂ ਬਾਅਦ ਹੀ ਉਸਨੂੰ ਚੈੱਕ ਕਰਾਂਗੇ ਰੋਡ ਜ਼ਿਆਦਾ ਖਰਾਬ ਹੈਗਾ ਚਲੋ ਚੱਲਦੇ ਹਾਂ ਆਪਾਂ ਕਿਉਂਕਿ ਅੱਗੇ ਪਹਿਲਾਂ ਪਿੰਡ ਗੈਲਾਂ ਹੀ ਆਊਗਾ ਚਲੋ ਬਾਕੀ ਆਪਾਂ ਟਰੈਕਟਰ ਛੱਡ ਕੇ ਅਤੇ ਉਸ ਤੋਂ ਬਾਅਦ ਚਲੇ ਜਾਵਾਂਗੇ ਪਿੰਡਾਂ 'ਤੇ ਵਾਪਸ ਮੁੜ ਕੇ ਆਪਣੇ ਕੋਲ ਇੱਕ ਹਫ਼ਤੇ ਤੱਕ ਟੈਸਟ ਡਰਾਈਵ ਲੈ ਕੇ ਉਸ ਤੋਂ ਬਾਅਦ ਟਰੈਕਟਰ ਛੱਡ ਆਉਣਗੇ ਆਪਣੇ ਕੋਲ ਉਸ ਤੋਂ ਬਾਅਦ ਪੇਂਟ ਕਰਦੇ ਹਾਂ ਇਕੱਲਾ ਚਲੋ ਬਾਕੀ ਘਰ ਜਾ ਕੇ ਗੱਲ ਕਰਾਉਂਦੇ ਹਾਂ ਭਰਾ ਅਤੇ ਬਣੇ ਰਹੇ ਵੀਡੀਓ ਦੇ ਨਾਲ
फोर्ड ट्रैक्टर से अपना कुलदीप सिंह चहल जी का जो अपना टेस्ट ड्राइव लै रहे हैं तो अज भरा दे पिंड पहुंचे से अपना टेस्ट ड्राइव लै लिया अपना जो वीर जी ने जिन्होंने चलाया ट्रैक्टर उन्होंने पूछ दिया कि परफॉर्मेंस रही ट्रैक्टर की भाई सताल सताल भीर कि पिंड है की नाम है जी मेरा पिंड गैला जी अच्छा अच्छा जी गुरजीत मेरा नाम है अच्छा गुरजीत तुहाडा नाम ठीक है जी जिहड़ा ट्रैक्टर तुसीं चलाया किवें लग्या तुहानूं चलाउण दे विच भाई ਵੀਰੇ ਬਹੁਤ ਵਧੀਆ ਲੱਗਿਆ ਠੀਕ ਹੈ ਮੈਂ ਵੀ ਚਲਾਇਆ ਪਹਿਲਾਂ ਤਾਂ ਮੈਂ ਫੋਰਡ ਚਲਾਉਣਾਗਾ ਠੀਕ ਹੈ ਨਾ ਵੀ ਬਹੁਤ ਵਧੀਆ ਕੋਈ ਗਰਮ ਦੀ ਸ਼ਿਕਾਇਤ ਨਹੀਂ ਹੈਗੀ ਅੱਛਾ ਜੀ ਤੇ ਚਲਾਉਣ ਦੇ ਸਵਾਦ ਨਵੇਂ ਵਾਂਗੂ ਹੁੰਦਾ ਜੀ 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 ਤੇ ਬਾਕੀ ਕਿਹੜੇ ਕਿਹੜੇ ਗੇਅਰ ਚ ਆਪਾਂ ਚਲਾ ਕੇ ਦੇਖਿਆ ਟਰੈਕਟਰ ਨੂੰ ਬਾਈ ਮੈਂ ਟਾਪਲੋ ਚ ਵੀ ਲਾਇਆ ਪਹਿਲਾਂ ਵੀ ਲਈ ਜਾਂਦਾ ਦੂਜਾ ਵੀ ਲਈ ਜਾਂਦਾ ਵੀ ਉਹ ਲਿਫਟ ਦੇ ਸਿਰ ਤੇ ਲਈ ਜਾਂਦਾ ਲਿਫਟ ਦਾ ਬਹੁਤ ਵਧੀਆ ਕੰਟਰੋਲ ਆ ਜੇ ਅੱਜ ਮੰਨ ਕੇ ਚੱਲੋ ਵੀ ਲਿਫਟ ਚਾਹੇ ਨਵੇਂ ਦੀ ਉਹੀ ਜੀ ਲਿਫਟ ਆ ਦੀ ਜੀ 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 ਨਵੇਂ ਵਰਗੀ ਲਿਫਟ ਬਣੀ ਹੋਈ ਆ ਦੀ ਲਿਫਟ ਦੇ ਨਾਲ ਹੀ ਗੇਅਰ ਦੂਜਾ ਵੀ ਲਈ ਬੈਠਾ ਅੱਛਾ ਅੱਛਾ ਤੇ ਰੇਡੀਅਲ ਟਾਇਰ ਨੇ ਨਾਲੇ ਦੇਖੋ ਅੱਜ ਜੋ ਟਰੈਕਟਰ ਮੈਂ ਤੁਹਾਡੇ ਕੋਲ ਛੱਡ ਕੇ ਗਿਆ 10 ਦਿਨ ਲਈ ਦੇ ਕੇ ਗਿਆ ਟਰੈਕਟਰ ਰੰਗ ਕਰਨ ਤੋਂ ਪਹਿਲਾਂ ਵੀ ਤੁਹਾਨੂੰ ਕੰਮ ਵਧੀਆ ਲੱਗਿਆ ਗੱਲ ਮੇਰੀ ਕਿ ਨਹੀਂ ਤੁਹਾਨੂੰ ਜਿਹੜੀ ਮੈਂ ਛੱਡ ਕੇ ਗਿਆ ਪਹਿਲਾਂ ਤੁਹਾਨੂੰ ਨਹੀਂ ਬਹੁਤ ਵਧੀਆ ਕੀਤਾ ਕੱਲ ਨੂੰ ਤੁਸੀਂ ਅਸੀਂ ਇੰਨੇ ਪੈਸੇ ਲਾਉਣੇ ਆ ਠੀਕ ਹੈ ਨਾ ਮਗਰੋਂ ਅਸੀਂ ਕਹਿੰਦੇ ਯਾਰ ਆਹ ਕੀ ਕਰਿਆ ਵਾ ਫਲਾਨਾ ਫਿਰ ਮਨ ਨਹੀਂ ਖੁਸ਼ ਹੁੰਦਾ ਹਾਂ ਸਾਡੀ ਮਨ ਨੂੰ ਖੁਸ਼ੀ ਤਾਂ ਮਿਲੂ 10 ਦਿਨ ਚਲਾ ਕੇ ਤਸੱਲੀ ਹੋ ਜੂ ਟਰੈਕਟਰ ਦੀ ਵੀ ਉਹ ਕਿਤੋਂ ਲੀਕ ਸੀ ਕੋਈ ਗੱਲਬਾਤ ਆ ਕੋਈ ਗਰਮ ਤਾਂ ਨਹੀਂ ਹੁੰਦਾ ਜਾਂ ਕੋਈ ਕਿਤੋਂ ਇੰਨਾਂ ਚ ਪ੍ਰੋਬਲਮ ਤਾਂ ਨਹੀਂ ਕੋਈ ਬੋਲ ਤਾਂ ਨਹੀਂ ਮਾਰਦਾ ਜਾਂ ਕੋਈ ਤੇਲ ਤਾਂ ਨਹੀਂ ਚੁੱਕਦਾ ਸਾਰੀਆਂ ਚੀਜ਼ਾਂ ਚੈੱਕ ਹੋ ਜਾਂਦੀਆਂ ਪਹਿਲਾਂ ਇਹ ਗੱਲ ਐ ਆ ਵੀਰੇ ਹਾਂਜੀ ਜਿਹੜਾ ਬੰਦਾ ਕੋਈ ਵੀ ਆ ਪੁਰਾਣੇ ਦੇ ਰੁਪਈਏ ਲਾਉਂਦਾ ਨਹੀਂ ਕੋਈ ਅਲੱਗ ਦਾ ਨਵਾਂ ਲੈ ਲਾ ਯਾਰ ਫਲਾਨਾ ਇਹ ਸ਼ੌਂਕ ਨਾਲ ਲੱਗਦੇ ਰੁਪਈਏ ਜੀ ਜੇ ਉਦੋਂ ਬਾਅਦ ਕਿਸੇ ਨੇ ਕਹਤਾ ਤੈਨੂੰ ਕਿਹਾ ਸੀ ਉਹ ਨਵਾਂ ਲੈ ਲਾ ਉੱਥੇ ਫਿਰ ਮਨ ਖਰਾਬ ਹੋ ਜਾਂਦਾ ਠੀਕ ਹੈ ਨਾ ਹੁਣ ਆਪਣੀ ਤਸੱਲੀ ਹੋ ਜੂ 10 ਦਿਨਾਂ ਨਾਲ ਬਾਹ ਕੇ ਹਾਂ ਤੇ ਇੰਨੇ ਨਾਲ ਆਪਣਾ ਵੀ ਫਿਰ ਕੋਈ ਆਪਾਂ ਨੂੰ ਉਤਰਿਆ ਜਾਂਦਾ ਕਹੂ ਨਹੀਂ ਹੈਗਾ ਕਹੂਗੇ ਨਾ ਤੇ ਚਲੋ ਭਰਾ ਜਿਨ੍ਹਾਂ ਦਾ ਟਰੈਕਟਰ ਸੀਗਾ ਉਹਨਾਂ ਨੇ ਬੁਲਾਉਣਾ ਬਸ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਤੇ ਕਿਵੇਂ ਲੱਗਿਆ ਤੁਹਾਨੂੰ ਚਲਾ ਕੇ ਟਰੈਕਟਰ ਆਪਣਾ ਜਿਹੜਾ ਆਪਾਂ ਤੁਹਾਨੂੰ ਛੱਡ ਕੇ ਗਏ ਆ ਟਰੈਕਟਰ ਤੁਹਾਡਾ ਟੈਸਟ ਰਿਹਾ ਲਿਆ ਸੀ ਪੂਰਾ ਹੀ ਵਧੀਆ ਲੱਗਿਆ ਬਾਈ ਜੀ ਆਪਾਂ ਚਲਾ ਕੇ ਪੂਰਾ ਮਨ ਖੁਸ਼ ਹੋ ਗਿਆ ਠੀਕ ਆ ਠੀਕ ਆ ਹਾਂ ਯਾਨੀ ਜਿੰਨਾ ਆਪਾਂ ਕਹਿੰਦੇ ਆ ਵੀ ਨਵੇਂ ਤੇ ਮਨ ਖੁਸ਼ ਹੁੰਦਾ ਉਦੋਂ ਵੱਧ ਮਨ ਖੁਸ਼ ਇਹ ਚਲਾ ਕੇ ਹੋਇਆ ਠੀਕ ਆ ਬਾਕੀ ਤੁਸੀਂ ਰਿਜ਼ਲਟ ਸਾਨੂੰ 10 ਦਿਨਾਂ ਦੇ ਵਿੱਚ ਦੇ ਦੋਗੇ ਠੀਕ ਆ ਹਾਂ ਜੀ ਬਹੁਤ ਵਧੀਆ ਗੱਲ ਕਰੀ ਤੁਸੀਂ ਸਾਨੂੰ ਹੁਣ 10 ਦਿਨ ਟਰੈਕਟਰ ਦੇ ਤਾਂ ਹਾਂ ਬਾਬੂ ਤੇ ਪਤਾ ਲੱਗ ਗਿਆ ਮੈਂ ਹੁਣ 17 ਕਿਲੋਮੀਟਰ ਤੁਹਾਡੇ ਕੋਲ ਟਰੈਕਟਰ ਆਪ ਛੱਡਣ ਆ ਕੇ ਆਇਆ ਹਾਂ ਜੀ ਹਾਂ ਦੇਖੋ ਚਲੋ ਸਾਰੇ ਆਪਣੇ ਭਰਾ ਵਧੀਆ ਕਰਦੇ ਆ ਕੰਮ ਆਪਾਂ ਕਿਸੇ ਨੂੰ ਕਹਿੰਦੇ ਮਾੜਾ ਕਰਦੇ ਪਰ ਲੇਕਿਨ ਉਹ ਘੰਟਾ ਘੜੀ 2 ਘੰਟੇ ਵਾ ਕੇ ਟਰੈਕਟਰ ਨੂੰ ਪੇਂਟ ਕਰ ਦਿੰਦੇ ਹਾਂ ਜੀ ਪਰ ਲੇਕਿਨ ਉਹ ਦਿੱਕਤ ਆਉਂਦੀ ਹੈ ਜਿਵੇਂ ਟਰੈਕਟਰ ਅਗਲਾ ਘਰੇ ਲੈ ਗਿਆ 17 ਕਿਲੋਮੀਟਰ 100 ਕਿਲੋਮੀਟਰ ਤੋਂ ਲੀਕਿੰਗ ਦੀ ਪ੍ਰੋਬਲਮ ਰਹਿ ਜਾਂਦੀ ਹੈ ਹਾਂ ਜੀ ਹਾਂ ਇਹ ਤਾਂ ਹੈ ਹੁਣ ਤੁਹਾਡਾ ਪਹਿਲਾਂ ਚੈੱਕ ਹੋ ਜੂਗਾ ਹਾਂ ਜੀ ਹਾਂ ਬਾਕੀ 6 ਬੰਦਿਆਂ ਦੀ ਹੋਊਗੀ ਨਾ 2 ਘੰਟੇ 6 ਬੰਦਿਆਂ ਦੀ ਹੋਊਗੀ ਹਲੇ ਚੱਲੀ ਜਾਂਦਾ ਟਰੈਕਟਰ ਹਾਂ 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 ਸਾਰਿਆਂ ਨੇ ਬਦਲ ਬਦਲ ਕੇ ਦੇਖਿਆ ਚਲਾ ਕੇ ਕਿਸੇ ਨੇ ਕੋਈ ਨਹੀਂ ਨੁਕਸ ਕੱਢਿਆ ਮੰਨ ਲਓ ਠੀਕ ਹੈ ਠੀਕ ਵਧੀਆ ਹੀ ਹੈ ਸਾਰਾ ਕੁਝ ਬੂਰਾ ਵਧੀਆ ਜੀ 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 ਬਾਕੀ ਸੋਨੇ ਵੀ ਹੋਰ ਜਾਣਕਾਰੀ ਮਿਲੀ ਜਾਣੀ ਆ ਹੌਲੀ ਹੌਲੀ ਹਾਂ ਇਹ ਤਾਂ ਹੈ ਜਿਵੇਂ ਜਿਵੇਂ ਦੇਖੋ ਜੀ ਚੱਲੂਗਾ ਤਕਨੀਕ ਵਧੀ ਜਾਣੀ ਆ ਹੁਣ ਮੈਂ ਦੇਖੋ ਜਿਹੜਾ ਟਰੈਕਟਰ ਹੋਰ ਤਿਆਰ ਕਰ ਰਿਹਾ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਮੈਂ ਉਹਦੇ ਚ ਕੁਝ ਗਾੜ ਹੋਰ ਨਵਾਂ ਕਰ ਰਿਹਾਗਾ ਉਹਦੇ ਵਿੱਚ ਫੋੜ ਦੇ ਵਿੱਚ ਹੀ ਠੀਕ ਆ ਠੀਕ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਬਦਲਦੇ ਰਹਿਣਾ ਬਿਲਕੁਲ ਬਿਲਕੁਲ ਤੇ ਹੋਰ ਬਾਪੂ ਜੀ ਠੀਕ ਹੋ ਹਾਂ ਠੀਕ ਠਾਕ ਵਧੀਆ ਅੱਛਾ ਅੱਛਾ ਕਿਵੇਂ ਲੱਗਾ ਟਰੈਕਟਰ ਫਿਰ ਤੁਹਾਨੂੰ ਕੰਮ ਤੇਰਾ ਜਿਵੇਂ ਤਾਂ ਕਿਹਾ ਸੀਗਾ ਉਵੇਂ ਪੂਰਾ ਵਧੀਆ ਲੱਗਿਆ ਸਾਨੂੰ ਜੀ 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 ਹਾਂ ਇਹ ਤਾਂ ਲੱਗੂਗਾ ਵਾ ਜਿੱਦੇ ਪੇਂਟ ਹੋ ਗਿਆ ਟਰੈਕਟਰ ਉੱਤੇ ਤੁਸੀਂ ਵੇਖੋਗੇ ਹੱਥ ਮਾਰ ਗੱਲ ਕਰੀ ਵੀ ਤੇਰੀ ਪੂਰੀ ਵਧੀਆ ਜਵਾਨ ਤੇ ਕਹਿੰਦਾ ਵੀ ਇਹਨੇ ਪਹਿਲਾਂ ਵੀ ਕਿਹਾ ਸੀ ਕਹਿੰਦਾ ਬਾਈ ਬਾਹ ਕੇ ਦੇਖਿਓ ਜਿੱਦੇ ਮੈਂ ਤਿਆਰ ਕਰਤਾ ਭਾਵੇਂ 10 ਦਿਨ ਰੱਖੋ ਇਹਨਾਂ ਦੀਆਂ ਮੈਨੂੰ ਨਾ ਗੱਲਾਂ ਅਸੀਂ ਸਾਰੇ ਸਮੇਂ ਜਾ ਕੇ ਦੇਖ ਲਏ ਜਿਹੜੇ ਇਹ ਨਾ ਟਾਈਮ ਟਾਈਮ ਦੀ ਗੱਲ ਦਿਖਾਉਂਦੇ ਆ ਕੋਈ ਇਹਨਾਂ ਨੇ ਨਾ 3 ਸਪੀਡਾਂ ਕਰੀਆਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਇਹਨਾਂ ਨੇ ਬਹੁਤ ਜਾਂਦੀ ਟਰੈਕਟਰ ਨੂੰ ਜਿਗਾੜ ਲਈ ਬਾਕੀ ਅਸੀਂ ਇੱਕ ਥਾਂ ਨਹੀਂ ਸਾਰੇ ਸਮੇਂ ਪਹਿਲਾਂ ਗਏ ਆ ਜਿੰਨੇ ਅਸੀਂ ਸਾਰੇ ਭਰਾ ਬੈਠੇ ਆ ਅਸੀਂ 6-7 ਸਮੇਂ ਜਿੱਥੇ ਮੋਡੀਫਾਈ ਕਰਦੇ ਆ ਸਾਰੇ ਕਿਤੇ ਜਾ ਕੇ ਆਏ ਆ ਵੀ ਸਾਨੂੰ ਸਾਰਿਆਂ ਨੂੰ ਬੈਸਟ ਇਹੀ ਇੱਥੇ ਕੁਆਲਿਟੀ ਸਾਨੂੰ ਵਧੀਆ ਲੱਗੀ ਵੀ ਹਾਂ ਸਾਫ ਸਫਾਈ ਦਾ ਕੰਮ ਵੀ ਬਹੁਤ ਵਧੀਆ ਕੰਮ ਦਾ ਪਤਾ ਲੱਗਿਆ ਕੰਮ ਸਾਫ ਆ ਸਫਾਈ ਦਾ ਹੀ ਮੁੱਲ ਆ ਹਾਂ ਸਫਾਈ ਦਾ ਮੁੱਲ ਆ ਜੀ ਰੇਤਾ ਹੀ ਓੜ ਓੜ ਪਈ ਜਾਵੇ ਕੋਈ ਫਾਇਦਾ ਨਹੀਂ ਟਾਈਮ ਨਹੀਂ ਬੜਾ ਲਾਇਆ ਹਾਂ ਜਿਹੜੇ ਹਿਸਾਬ ਨਾਲ ਇਹਨਾਂ ਨੇ ਟਾਈਮ ਹਾਂ